ਹੈਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਨਿਊ ਈਅਰ। ਹੈਪੀ ਨਿਊ ਈਅਰ। ਹੁਣ ਦੱਸ ਇੰਗਲਿਸ਼ ਬਣਾਉਣਾ, ਹਿੰਦੀ ਬਣਾਉਣਾ, ਪੰਜਾਬੀ ਚ ਬਣਾਉਣਾ? ਮੇਰੀ ਸਾਰੀ ਫਲੂਐਂਟ ਹੈ। ਸਾਰੀ ਉਮਰ ਥੋੜੀ ਅੰਗਰੇਜ਼ੀ ਬੋਲਾਂਗੇ ਆਪਾਂ। ਹੈਂ? ਚਲੋ ਅਸੀਂ ਆਪਦਾ ਵਲੌਗਿੰਗ ਚੈਨਲ ਸ਼ੁਰੂ ਕਰਨ ਲੱਗੇ ਹਾਂ ਤੇ ਅਸੀਂ ਨਵੇਂ ਸਾਲ ਦੇ ਉੱਤੇ 2021 ਦੇ ਵਿੱਚ ਅਸੀਂ ਆਪਦਾ ਪਹਿਲਾ ਵਲੌਗ ਸ਼ੂਟ ਕਰਨ ਜਾ ਰਹੇ ਹਾਂ ਤੇ ਅੱਜ ਪਲੀਜ਼ ਲਾਈਕ ਕਰਿਓ। ਪਹਿਲਾਂ ਹੀ ਮੰਗ ਵਾਲੀ। ਚਲੋ ਅੱਜ ਚੱਲੇ ਹਾਂ ਗੁਰਦੁਆਰਾ ਸਾਹਿਬ ਬਾਬੇ ਦਾ ਨਾਮ ਲੈ ਕੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਵਲੌਗਿੰਗ। ਸਾਡੇ ਚੈਨਲ 'ਚ ਤੁਹਾਨੂੰ ਦੇਖਣਗੇ ਫੀਚਰਿੰਗ ਕਰਨਗੇ ਮੈਂ ਜਾਣ ਕੇ ਪ੍ਰਭ ਬਿਸਰਾਓ, ਮੈਂ ਸੁਮੀ ਬਿਸਰਾਓ ਤੇ ਸਾਡਾ ਫਰਮਾਨ ਬਿਸਰਾਓ। ਕਿੱਦਾਂ ਸ਼ੇਰਾ? ਸਤਿ ਸ਼੍ਰੀ ਅਕਾਲ ਭਾਜੀ। ਇਹ ਸਾਡਾ ਚੂਈ ਸਿੰਘ ਸੇ ਹੈਪੀ ਨਿਊ ਈਅਰ। ਉਹ ਤੂੰ ਸੁਸਤੀ ਪਾ ਕੇ ਪਹਿਲਾਂ ਹੀ ਕਰਤੀ ਸ਼ੁਰੂ। ਚਲੋ ਹੁਣ ਆਪਾਂ ਚੱਲੀਏ, ਨਿਕਲੀਏ ਫਿਰ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਚੱਲਦੇ ਹਾਂ, ਫਿਰ ਆਪਾਂ ਫਿਰ ਬਾਅਦ ਚੋਂ ਆ ਕੇ ਕਰਦੇ ਹਾਂ ਗੱਲਾਂ ਬਾਤਾਂ। ਚਲੋ ਘਰੋਂ ਤੁਰ ਪਏ ਆ ਤੇ ਗੁਰਦੁਆਰਾ ਸਾਹਿਬ ਚੱਲੇ ਆ। ਗੁਰਦੁਆਰਾ ਸਾਹਿਬ ਹੈਗਾ ਨਿਊਯਾਰਕ ਦੇ ਰਿਚਮੰਡ ਹਿੱਲ ਏਰੀਆ 'ਚ। ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ? ਸਿੱਖ ਕਲਚਰਲ ਸੁਸਾਇਟੀ ਗੁਰਦੁਆਰਾ ਸਾਹਿਬ। ਆਪਣੇ ਘਰ ਤੋਂ ਆਈ ਥਿੰਕ 7-8 ਮਾਈਲ ਦੂਰ ਆ। ਇੰਡੀਆ ਜੇ ਤੁਸੀਂ ਇੰਡੀਆ ਤੋਂ ਦੇਖਦੇ ਪਏ ਹੋ ਤਾਂ ਤੁਹਾਨੂੰ ਅਸੀਂ ਡਿਸਟੈਂਸ ਮਾਈਲ 'ਚ ਕਵਰ ਕਰਦੇ ਹਾਂ। ਇਹ ਸਾਰਾ ਕੁਝ ਉਰੇ ਪੁੱਠਾ ਚੱਲਦਾ ਅਮਰੀਕਾ ਦਾ। ਹੁਣ ਜਿਹੜੇ ਏਰੀਆ ਆਪਾਂ ਐਂਟਰ ਕੀਤੇ ਰਿਚਮੰਡ ਹਿੱਲ ਦੇ ਵਿੱਚ, ਇਹ ਹੈਗਾ ਉਰੇ ਦਾ ਪੰਜਾਬੀ ਹੱਬ। ਉਰੇ ਸਾਰੇ ਆਪਣੇ ਮਤਲਬ ਇੰਡੀਅਨ ਕਮਿਊਨਿਟੀ, ਮੈਜੋਰਿਟੀ ਇੰਡੀਅਨ ਕਮਿਊਨਿਟੀ ਆ ਉਰੇ। ਸਭ ਜਿੰਨੇ ਵੀ ਆਪਣੇ ਵੀਰ ਭਾਈ ਡੋਂਕੀ ਥਰੂ ਆਏ ਹੋਏ ਨੇ, ਬਾਰਡਰ ਟੱਪ ਕੇ ਆਏ ਹੋਏ ਨੇ। ਚਲੋ ਆਪਾਂ ਪਹੁੰਚ ਗਏ ਰਿਚਮੰਡ ਹਿੱਲ। ਤਿਆਰੀਆਂ ਕਰ ਲਓ ਹੁਣ, ਮੂੰਹ ਤੇ ਮੁਖੌਟਾ ਲਾ ਲਓ। ਸਭ ਤੋਂ ਵੱਡੀ ਕਰਨ ਵਾਲੀ ਗੱਲ ਹੈ ਜਿਹੜੀ ਪਾਰਕਿੰਗ ਮਿਲਦੀ ਨਹੀਂ ਤਾਂ ਉਹਦੇ ਪਾਰਕਿੰਗ ਦਾ ਇੰਨਾ ਰੌਲਾ। ਲੰਗਰ ਛਕਣ ਚੱਲੇ? ਤੂੰ ਲੰਗਰ ਛਕਣ ਚੱਲਿਆ ਸੀ? ਹਾਂਜੀ ਗੁਰਦੁਆਰਾ ਸਾਹਿਬ ਤੋਂ ਆ ਕੇ ਲੰਗਰ ਛਕ ਲਿਆ। ਸਵਾਦ ਆ ਗਿਆ ਲੰਗਰ ਛਕ ਕੇ। ਪਕੌੜੇ, ਜਲੇਬੀਆਂ, ਮਿੱਸੀਆਂ ਰੋਟੀਆਂ, ਦਹੀਂ, ਦਲੀਆ। ਆਹ ਤੇ ਮੈਡਮ ਅਜੇ ਉੱਥੇ ਹੀ ਨੇ। ਚਲੋ ਹੁਣ ਆਪਾਂ ਚੱਲਦੇ ਹਾਂ ਤੇ ਹੁਣ ਤੁਹਾਨੂੰ ਮਿਲਦੇ ਹਾਂ ਘਰ ਜਾ ਕੇ। ਗੁਰਦੁਆਰਾ ਸਾਹਿਬ ਤੋਂ ਜਾ ਕੇ ਹੁਣ ਅਸੀਂ ਵਾਪਸ ਘਰੇ ਆ ਗਏ ਤੇ ਰਾਤ ਗਿਫਟ, ਨਵੇਂ ਸਾਲ ਲਈ ਗਿਫਟ ਆਏ ਸੀਗੇ ਕੁਛ ਤੇ ਆਪਾਂ ਇਹਨਾਂ ਦੀ ਅਨਬਾਕਸਿੰਗ ਕਰਦੇ ਹਾਂ। ਸੋ
ਪਹਿਲਾਂ ਧੱਕਾ ਹੋ ਗਿਆ ਓਕੇ ਸੋ ਇਹਦੇ ਵਿੱਚ ਨਿਕਲਦਾ ਮੈਕਬੁੱਕ ਹੈ ਨਾ ਦੱਸਣਾ ਨਹੀਂ ਆਪਾਂ ਕੀ ਕਲੋਜ਼ ਹੋਈ ਐਂਡ ਨਿਕਲੇ ਨੇ ਕਾਗਜ਼ ਪੱਤਰ ਬਹੁਤ ਕੀਤੀ ਹੈ ਪਹਿਲਾਂ जो नहीं पढ़ता किसी ने नहीं पढ़ा ਸਟicker ਸੋਹਣੇ ਸੋਹਣੇ ਹੁਣ ਬੋਲਣ ਦਾ ਜੀਬ ਤਾਂ ਕਿਉਂ ਨਹੀਂ ਕਰਦਾ ਕਿਉਂਕਿ ਸਾਰੀ ਅਨਬਾਕਸਿੰਗ ਪਹਿਲਾਂ ਕਰ ਲਈ ਸੀ ਤੇ ਘੜੀ ਨਾਲ ਜ਼ੂਮ ਹੋ ਕੇ ਸਾਰੀ ਅਨਬਾਕਸਿੰਗ ਫੇਸ ਟੂ ਫੇਸ ਆ ਗਈ ਬੜੇ ਤੋਂ ਵਿੱਚ ਸ਼ਾਟ ਲੈ ਕੇ ਉਹਦੇ ਸ਼ਾਟ ਲਿਖਾ ਸਕਦੇ ਆ ਚਾਰਜਿੰਗ ਬ੍ਰੇਕ US type C type to C type lightning cable alright okay so ਇਹ ਤਾਂ ਸੀ ਕੀ ਇਹਦੇ ਹਥਿਆਰ ਜੰਤਰ hello you are not eligible for this thing right now okay so ਛੋਟੀ ਛੋਟੀ ਚੀਜ਼ਾਂ ਆਈਆਂ ਸੀਗੀਆਂ ਮੈਗਸੇਫ ਚਾਰਜਰ ਇਹਦੀ ਵੀ ਨਾਲ ਹੀ ਕਰ ਲਈ unboxing basically ਅਸੀਂ ਕਿਉਂ ਲਿੱਤਾ ਅਸੀਂ ਇਹ ਐਡੀਟਿੰਗ ਲਈ ਵਲੌਗਿੰਗ ਚੈਨਲ ਸ਼ੁਰੂ ਕਰਨ ਲਿੱਤਾ ਤੇ ਹੁਣ ਇਹਦਾ ਸਾਰਾ ਕੰਮ ਕਰਨ ਦੀ ਜ਼ਿੰਮੇਵਾਰੀ ਤੇਰੀ ਓਏ ਜੀ ਚਲੋ ਇਹ ਸੀ ਸਾਡਾ ਪਹਿਲਾ ਵਲੌਗ ਅਸੀਂ ਟਰਾਈ ਕਰਦੇ ਸਾਨੂੰ ਕੁਝ ਨਹੀਂ ਆਉਂਦਾ ਵਲੌਗਿੰਗ ਦਾ ਹਜੇ ਅਸੀਂ ਦੋਨੇ ਟਰਾਈ ਕਰਨ ਲੱਗੇ ਤੇ ਜਿੱਦਾਂ ਦਾ ਵੀ ਕਰਾਂਗੇ ਨਾਲ ਦੀ ਨਾਲ ਸਿੱਖੀ ਜਾਵਾਂਗੇ ਹੌਲੀ ਹੌਲੀ ਹੋਪ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ ਤੇ ਅਸੀਂ ਲਿਆਉਂਦੇ ਰਹਾਂਗੇ ਇਹੋ ਜਿਹੀ ਕਮੀਆਂ ਜਬਲੀਆਂ ਮਾਰਦੇ ਰਹਾਂਗੇ ਤੁਹਾਨੂੰ ਜਿਵੇਂ ਅਸੀਂ ਉਹ ਜ਼ਿੰਦਗੀ ਕਰਦੇ ਪਏ ਆ ਤੇ ਉਦਾਂ ਹੀ ਡੇਲੀ ਲਾਈਫ ਤੁਹਾਡੇ ਨਾਲ ਵੀ ਸ਼ੇਅਰ ਕਰੀ ਜਾਵਾਂਗੇ ਤੇ ਬਾਕੀ ਆਹ ਤਾਂ ਹੈਗਾ ਹੀ ਆ ਫਰਮਾਨ ਸਿੰਘ ਚਲੋ ਹੁਣ ਆਪਾਂ ਮਿਲਾਂਗੇ ਅਗਲੇ ਵਲੌਗ 'ਚ ਹੁਣ ਇਹਨੂੰ ਐਡਿਟ ਕਰਨਾ ਹਜੇ ਐਡਿਟ ਕਰਕੇ ਇਹਦਾ ਵੀ ਜੱਗ ਛੇੜਨਾ ਪੂਰਾ ਸਿੱਖ ਕਰਕੇ ਦੇਖਦੇ ਆ ਕੀ ਪੰਗੂਗੇ ਲੈ ਕੇ ਕਿਹੋ ਜਿਹਾ ਬਣਦਾ ਕਿਹੋ ਜਿਹਾ ਨਹੀਂ ਬਣਦਾ ਤੇ ਬਾਕੀ ਹੌਲੀ ਹੌਲੀ 1 2 3 4 ਵਲੌਗਾਂ ਸਿੱਖ ਜਾਾਂਗੇ ਫਿਰ ਵਧੀਆ ਵਲੌਗ ਲੈ ਕੇ ਆਵਾਂਗੇ ਬਾਹਰ ਘੁੰਮਣ ਤੋਂ ਨਿਊਯਾਰਕ ਦਿਖਾਵਾਂਗੇ ਅਮਰੀਕਾ ਦੇਖ ਕੇ ਘੁੰਮ ਕੇ ਦੇਖਾਂਗੇ ਬਾਕੀ ਤਾਂ ਜ਼ਿੰਦਗੀ ਚੱਲਦੀ ਰਹਿਣੀ ਹੈ ਚਲ ਹੁਣ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਫਰਮਾਨ ਵੱਲੋਂ ਆਖੋ